लंबा संघर्ष, लोक इंसाफ पार्टी वालों 300 किलोमीटर लंबी यात्रा, 10 लाख तो वध गिनती दे विच पैंफलेट, 5 दिन 5 रात, सैकड़े पिंड ते हजारां लोगों के विच इह पैंफलेट वंडिया मीडिया के जरिए, भाषणों के जरिए, एंड बहुत वड्डी पद्धर ते जागरूकता। पंजाब विधानसभा के विच खेती सुधार ऑर्डीनेंसां रद्द करन दा प्रस्ताव, ये जागरूकता का नतीजा हैगा। ते अज मोदी की सरकार इन्ने वड्डे पद्धर ते डिक्टेटरशिप वाला रवैया, उन्हें नहीं परवाह पंजाब के किसान की, खेत मजदूर की, देश के किसान की, अपनी आई ते आए हुए यह आ भी जो साढ़े सोचते बच्चे असी वो हर जिले लागू करना। लोकतंत्र दोस्तों मतदान पेटी के गर्भ के पैदा होंगे, तो मतदान पेटी के गर्भ के पैदा हुई सरकार अज तानाशाही रवैये के आ गए। बड़ा दुख से अफसोस है, बादल के बीजेपी का, अकाली दल के बीजेपी का तोड़ पछोड़ा, बीबा हरसिमरत कौर बादल मजबूरी बस कैबिनेट वजीरी तो रिजाइन दे के ये सोचते हैं भी असी उंगल नूं चीरा दे के शहीद बन जावांगे, पर पंजाब के लोगों नूं बादल फैमिली के किरदार का पता है। सो असी एक प्रोग्राम लोक इंसाफ पार्टी वालों बनाया कि असी 3 तरीक तो पंजाब बीजेपी के जिहड़े प्रधान ने श्री अश्विनी शर्मा जी पठानकोट रहायश है, साडी पार्टी के अहुदेदार साहबान सिर्फ जाणगे, कोई वर्कर नहीं जाऊगा, सिर्फ अहुदेदार साहबान ताले चोले पा के असी उन्हां दे घर बार ये बेनती करने वास्ते, ये उन्हां नूं एक मैसेज देने वास्ते, एक चेतावनी देने वास्ते भी बादलों का तुहाडे नाल गठजोड़ ते बादलों दीआं लुटमार नीतियां कर एनडी दे अंदर अकाली दल की पोजिशन चपड़ासी तो माड़ी सी, पर हुण बादल जा चुके हैं। तुसी केंद्र दे कोले क्यों नहीं जाते, तुसी पंजाब दा नमक खादा, तुहाडा पंजाब पित्री सूबा है, तुसी जम्मे पंजाब चो, पंजाब की मिट्टी थोड़ी मां मिट्टी है, ते तुसी पंजाब दे किसान ते खेत मजदूर ते पंजाब की आर्थिकता का वास्ता अपनी हाईकमांड कोले क्यों नहीं पहुंच जाते। असी 3 तरीक शनिवार को शर्मा जी के घर बार प्रोटेस्ट करने वास्ते जावांगे, उस तो बाद दे विच 2 लोक सभा के मैंबर हैगे उन्होंने श्री सोम प्रकाश जी ते सनी देओल साहब, ते एक राज्यसभा दे मैंबर हैगे आ श्वेत मलिक अमृतसर तों, एंड असी उन्हां दे घर बार इन्हां दी आत्मा नूं जगाउण वास्ते कि तुसी पंजाबी होण दा माण ते सबूत दिओ, जाके अपनी हाईकमांड दे उत्ते पंजाब दा पक्ष जिहड़ा धुंधला हो चुका, बीजेपी दी हाईकमांड इह सोचती है वी 13 ही सीटां ने, 13 सीटां वाले सूबे दी गल की सुननी है असीं। सो पंजाबी वो लोग आ जिहड़े देश दीआं सरहद्दां दी राखी करदे आ, पंजाबी वो दलेर कौम हैगी है जिहड़ी देश नूं आजाद कराउण दे विच शाना मत्ता इतिहास रखदी है। सो असीं इह प्रोग्राम जिहड़ा बीजेपी दी लीडरशिप नूं जगाउण वास्ते एंड किसान अंदोलन दे विच सपोर्ट, जिद्दण दा किसान अंदोलन कोई रेल रोकण दा प्रोग्राम देणगे, सड़कां घेरन दा प्रोग्राम देणगे, पंजाब बंद करन दा प्रोग्राम जां दिल्ली कूच करन दा प्रोग्राम, हर प्रोग्राम दे विच लोक इंसाफ पार्टी किसान दा डट के समर्थन करेगी, किसान दे नाल खड़ेगी। और बीजेपी दी जिहड़ी डिक्टेटरशिप वाली सोच हैगी है, अज उह बहुत वड्डा देश वास्ते खतरा बनी हुई, साडे संघी ढांचा मुल्क नूं फैडरलिज्म वास्ते खतरा है, राज्यां दे अधिकारां दे उत्ते वड्डे डाके मारे जा रहे हैं। और उस तो बाद दे अंदर जिथे जिथे सूबयां दे विच बीजेपी दीआं सरकारां ने ते उत्थे शर्मनाक कार्य हो रहे हैं। मनीषा वाल्मीकि नाम दी 17 साल दी बच्ची हाथरस यूपी, योगी सरकार बीजेपी की गवर्नमेंट स्टेट के अंदर, तो कैसा दर्दनाक मंजर हैगा। निर्भया कांड देशवासियों को भुलिया नहीं, पर अज मीडिया का एक वड्डा पक्ष हैरोइन जिहड़े हीरो ने खा ली वो किदां मरिया, अज लोगों का ध्यान डाइवर्ट करने वास्ते एक शासन तरीके दे नाल, एक योजनाबद्ध तरीके दे नाल देश के अंदर एक वड्डा मीडिया का जिहड़ा हिस्सा हैगा वो सरकार के इशारों के उत्ते लोगों का ध्यान इस दलित बच्ची के नाल हुए दुष्कर्म, 17 साल की बच्ची रेप तो बाद उसकी जवान कट दी जाए,
ਰੇਪ ਤੋਂ ਬਾਅਦ ਉਹਦੀ ਰੀੜ੍ਹ ਦੀ ਹੱਡੀ ਤੋੜ ਦਿੱਤੀ ਜਾਵੇ ਤੇ 8 ਦਿਨ ਪੁਲਿਸ ਕੋਈ FIR ਦਰਜ ਨਾ ਕਰੇ। ਸੋ ਅਸੀਂ ਨਿਖੇਧੀ ਕਰਦੇ ਹਾਂ ਤੇ ਜੋਗੀ ਸਰਕਾਰ ਦੀ, ਲੋਕ ਇਨਸਾਫ ਪਾਰਟੀ ਰਾਸ਼ਟਰਪਤੀ ਦੇ ਨਾਮ ਤੇ ਕੱਲ DC ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ DC ਨੂੰ ਮੈਮੋਰੰਡਮ ਰਾਸ਼ਟਰਪਤੀ ਜੀ ਦੇ ਨਾਮ ਤੇ ਵੀ ਯੋਗੀ ਸਰਕਾਰ ਨੂੰ ਤੁਰੰਤ ਚਲਦਾ ਕਰੋ। ਉਹ ਸਟੇਟ ਜਿੱਥੇ ਘੱਟ ਗਿਣਤੀਆਂ ਦਾ ਤੇ ਦਲਿਤਾਂ ਦੇ ਉੱਤੇ ਅਤਿਆਚਾਰਾਂ ਦਾ ਗ੍ਰਾਫ ਦਿਨੋਂ ਦਿਨ ਵੱਧ ਰਿਹਾ। ਸੋ ਮੈਂ ਉਹ ਗੱਲ ਜਿਹੜੀ ਦਲਿਤ ਭਾਈਚਾਰੇ ਦੇ ਨਾਲ ਸੰਬੰਧਿਤ ਹੈਗੀ ਆ, ਅਸੀਂ ਪਟਿਆਲਾ ਗਏ, ਵਿਧਾਨ ਸਭਾ ਦੇ ਅੰਦਰ ਪ੍ਰੋਟੈਸਟ ਕੀਤਾ, ਧਰਮਸੋਤ ਬਰਖਾਸਤਗੀ, ਸੈਂਕੜੇ ਕਰੋੜ ਦਾ ਵਜ਼ੀਫਾ ਗਬਨ, ਤੇ ਪਹਿਲੇ ਪੜਾਅ ਦੇ ਵਿੱਚ 4 ਦਿਨ ਅਸੀਂ ਦੁਆਬੇ ਦੀ ਧਰਤੀ ਤੇ ਲਾਏ ਲੋਕਾਂ ਨੂੰ ਲਾਮਬੰਦ ਤੇ ਜਾਗਰੂਕ, ਐਂਡ ਕਿਸਾਨ ਅੰਦੋਲਨ ਕਾਰਨ ਅਸੀਂ ਉਹਨੂੰ ਥੋੜੇ ਦਿਨਾਂ ਲਈ ਪੈਂਡਿੰਗ ਰੱਖਿਆ। ਪਰ ਦੁੱਖ ਤੇ ਅਫਸੋਸ ਆ, ਜਰਨੈਲ ਲੰਗਰ ਜੀ ਜਿਹੜੇ ਸਾਡੇ ਦੁਆਬੇ ਦੇ ਇੰਚਾਰਜ ਆ, ਜਿਨ੍ਹਾਂ ਨੇ ਦਲਿਤ ਵਜ਼ੀਫਾ ਸਕੀਮ ਦੇ ਉੱਤੇ ਬਹੁਤ ਵੱਡੀ ਪੱਧਰ ਦੇ ਉੱਤੇ ਕੰਮ ਕੀਤਾ, ਤੇ ਅੱਜ ਦੁਆਬੇ ਦੇ ਅੰਦਰ ਦਲਿਤ ਬੱਚੇ ਦਾਖਲਿਆਂ ਵਾਸਤੇ ਜਲੀਲ ਹੋ ਰਹੇ ਕਾਲਜਾਂ ਦੇ ਅੰਦਰ, ਕੋਈ ਨਹੀਂ ਸੁਣ ਰਿਹਾ ਉਹਨਾਂ ਦੀ ਗੱਲ। ਤੇ 310 ਕਰੋੜ ਰੁਪਈਆ ਜਿਹੜਾ ਕੇਂਦਰ ਸਰਕਾਰ ਤੋਂ ਸੂਬਾ ਸਰਕਾਰ ਦੇ ਖਜ਼ਾਨੇ 'ਚ ਆਇਆ, ਉਹਦੇ 'ਚੋਂ 310 ਪੈਸੇ ਤੱਕ ਨਹੀਂ ਰਿਲੀਜ਼ ਕਰ ਰਹੀ ਸਰਕਾਰ, ਔਰ 100 ਕਰੋੜ ਰੁਪਈਆ ਨਵੇਂ ਦਾਖਲਿਆਂ ਵਾਸਤੇ ਆ ਤੇ 210 ਕਰੋੜ ਰੁਪਈਆ ਮੈਂਟੇਨੈਂਸ ਅਲਾਊਂਸ। ਉਹ ਵਿਦਿਆਰਥੀ ਦਲਿਤ ਵਰਗ ਦੇ ਜਿਹੜੇ 2015 ਤੋਂ 2018 ਤੱਕ ਪਾਸ ਆਊਟ ਕਰ ਗਏ, ਅਸੀਂ ਜਰਨੈਲ ਲੰਗਰ ਦੀ, ਕਿਉਂਕਿ ਸਭ ਤੋਂ ਵੱਡੀ ਗਿਣਤੀ ਆਬਾਦੀ ਪੱਖੋਂ ਦੁਆਬੇ ਦੇ ਅੰਦਰ ਆ ਦਲਿਤ ਵਿਦਿਆਰਥੀਆਂ ਦੀ, ਤੇ ਅਸੀਂ ਉੱਥੇ ਕੈਂਪ ਲਾ ਕੇ ਜਿਹੜੇ ਦਲਿਤ ਵਿਦਿਆਰਥੀਆਂ ਨੂੰ ਦਾਖਲੇ ਦੇਣ ਤੋਂ ਕਾਲਜ ਤੇ ਯੂਨੀਵਰਸਿਟੀਆਂ ਰੋਕ ਰਹੇ ਆ, ਅਸੀਂ ਉਹਨਾਂ ਲੋਕਾਂ ਤੋਂ ਵੀ ਜਾ ਕੇ ਹਿਸਾਬ ਲਵਾਂਗੇ, ਉਹਨਾਂ ਲੋਕਾਂ ਨੂੰ ਵੀ ਪੁੱਛਾਂਗੇ ਵੀ ਕਿਹੜਾ ਕਾਨੂੰਨ ਹੈਗਾ ਕਿ ਦੇਸ਼ ਦੇ ਅੰਦਰ ਪੋਸਟ ਮੈਟ੍ਰਿਕ ਸਕਾਲਰਸ਼ਿਪ ਫਾਰ SC ਲੋਕ ਸਭਾ ਨੇ ਪਾਸ ਕੀਤਾ ਹੋਵੇ, ਕੇਂਦਰ ਸਰਕਾਰ ਦੁਆਰਾ ਸਕੀਮ ਹੋਵੇ, ਤੇ ਤੁਸੀਂ ਉਸ ਸਕੀਮ ਨੂੰ ਕਿਵੇਂ ਸ਼ਿੱਕੇ ਤੇ ਟੰਗ ਸਕਦੇ ਹੋ। ਸੋ ਦੋਸਤੋ, ਅੱਜ ਇਸ ਗੱਲ ਦੇ ਵਿੱਚ ਕੋਈ ਅਤਕਥਨੀ ਨਹੀਂ ਕਿ ਕੈਪਟਨ ਅਮਰਿੰਦਰ ਸਿੰਘ ਆਪਣੇ ਦਾਗੀ ਬੇਈਮਾਨ ਘਬੜੇਬਾਜ਼ ਮੰਤਰੀ ਜੀ ਦੀ ਰਿਪੋਰਟ ਸੈਂਕੜੇ ਪੇਜਾਂ ਦੀ ਇੱਕ ਸੀਨੀਅਰ IAS ਅਫਸਰ ਕਿਰਪਾ ਸ਼ੰਕਰ ਸਰੋਜ ਜੀ ਨੇ ਦਿੱਤੀ, ਤੇ ਉਹਨਾਂ ਨੂੰ ਸੱਚ ਬੋਲਣ ਦੀ ਤੇ ਇਮਾਨਦਾਰੀ ਨਾਲ ਆਪਣੀ ਡਿਊਟੀ ਕਰਨ ਦੀ ਸਜ਼ਾ ਮਿਲੀ ਆ ਉਹਨਾਂ ਤੋਂ, ਉਹਨਾਂ ਦੀ ਬਦਲੀ ਕਰ ਦਿੱਤੀ ਵੀ ਬੜਾ ਘਟੀਆ ਤਰੀਕੇ ਦੇ ਨਾਲ। ਇੱਕ ਐਡਾ ਵੱਡਾ ਘਪਲਾ ਉਜਾਗਰ ਕਰਨ ਵਾਲਾ ਸੀਨੀਅਰ IAS ਅਫਸਰ ਅਡੀਸ਼ਨਲ ਚੀਫ ਸੈਕਟਰੀ ਦੇ ਅਹੁਦੇ ਉੱਤੇ ਵਿਰਾਜਮਾਨ ਪ੍ਰਿੰਸੀਪਲ ਸਕੱਤਰ, ਜਿਹਨੇ ਇੱਕ ਬਹੁਤ ਵੱਡਾ ਸਕੈਮ ਸਰਕਾਰ ਨੂੰ ਆਪਣੀ ਰਿਟਰਨ ਰਿਪੋਰਟ ਦੇ ਵਿੱਚ ਭੇਜਿਆ ਹੋਵੇ, ਉਹਨੂੰ ਇਨਾਮ ਤਾਂ ਕੀ ਦੇਣਾ ਸੀ, ਉਹਦੀ ਬੜੇ ਉਹਦੀ ਬੇਇੱਜ਼ਤੀ ਕਰਦੇ ਤਰੀਕੇ ਨਾਲ ਉਹਦੀ ਬਦਲੀ ਕੀਤੀ ਗਈ, ਇੱਕ ਪ੍ਰਭਾਵ ਦਿੱਤਾ ਗਿਆ ਕਿ ਪੰਜਾਬ ਦੇ ਅੰਦਰ ਉਹ ਸਰਕਾਰ ਜਿਹੜੀ ਕਹਿੰਦੇ ਸੀ 0% ਟੋਲਰੈਂਸ ਔਨ ਕਰਪਸ਼ਨ, ਜਿਹੜੀ ਕਹਿੰਦੇ ਸੀ ਕਰਪਸ਼ਨ ਭ੍ਰਿਸ਼ਟਾਚਾਰ ਮੁਕਤ ਪੰਜਾਬ, ਆਪਣੇ ਚੋਣ ਮਨੋਰਥ ਪੱਤਰਾਂ ਦੇ ਉੱਤੇ ਬੜਾ ਸਜਾ ਸਜਾ ਕੇ ਲਿਖਦੇ ਸੀ, ਤੇ ਅੱਜ ਆਪਣੇ ਇੱਕ ਘਪਲੇਬਾਜ਼ ਮਿਨਿਸਟਰ ਨੂੰ ਬਚਾਉਣ ਖਾਤਰ, ਸੱਚਾਈ ਬੋਲਣ ਵਾਲੇ ਅਫਸਰ ਨੂੰ, ਇਮਾਨਦਾਰੀ ਨਾਲ ਕੰਮ ਕਰਨ ਵਾਲੇ ਅਫਸਰ ਨੂੰ ਪਨਿਸ਼ਮੈਂਟ ਦੇ ਰਹੀ ਆ। ਅਸੀਂ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕਰੂਗੀ। ਲੋਕ ਇਨਸਾਫ ਪਾਰਟੀ ਆਉਣ ਵਾਲੇ ਦਿਨਾਂ ਦੇ ਵਿੱਚ ਧਰਮਸੋਤ ਦੀ ਬਰਖਾਸਤਗੀ ਤੇ CBI ਦੀ ਜਾਂਚ, ਜਿਹੜੀ ਕਿ ਮਾਨਯੋਗ ਹਾਈ ਕੋਰਟ ਨੇ ਵੀ ਅਗਲੇ ਮਹੀਨੇ ਦੀ 11 ਤਰੀਕ ਲਈ ਨੋਟਿਸ ਕੀਤਾ ਸੈਂਟਰ ਤੇ ਸਟੇਟ ਗਵਰਨਮੈਂਟ ਨੂੰ, ਸਾਨੂੰ ਪੂਰਨ ਉਮੀਦ ਆ ਕਿ CBI ਦੀ ਜਾਂਚ ਤੇ ਧਰਮਸੋਤ ਦੀ ਬਰਖਾਸਤਗੀ ਲੋਕ ਇਨਸਾਫ ਪਾਰਟੀ ਕਰਵਾ ਕੇ ਹਟੇਗੀ। ਤੇ ਦੂਜੇ ਹੱਥ ਕੈਪਟਨ ਅਮਰਿੰਦਰ ਸਿੰਘ ਜਿਹੜੇ ਇਹ ਕਹਿ ਰਹੇ ਆ ਵੀ ਅਸੀਂ ਕਿਸਾਨ ਅੰਦੋਲਨ ਦੇ ਵਿੱਚ ਪੂਰੀ ਤਰ੍ਹਾਂ ਸਮਰਪਿਤ ਹੈਗੇ ਹਾਂ, ਸੰਘਰਸ਼ਾਂ ਦੇ ਵਿੱਚ ਸ਼ਮੂਲੀਅਤ ਕਰਨ ਲਈ ਤਿਆਰ ਹੈ। ਉਦੋਂ ਸਥਿਤੀ ਹਾਸੋ ਬਿਣੀ ਹੋਈ ਜਦੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਦੇ ਉੱਤੇ ਖਟਕੜ ਕਲਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਆਪਣੀ ਕਾਂਗਰਸੀ ਲੀਡਰਾਂ ਦੀ ਫੌਜ ਦੇ ਨਾਲ ਜਾਂਦੇ ਆ, ਤੇ ਉੱਥੇ ਜਾ ਕੇ ਮੇਰਾ ਖਿਆਲ 10 ਟਾਵਰ AC ਪਿੱਛੇ ਲੱਗੇ ਹੋਏ ਆ, 10 ਟਾਵਰ ACਆਂ ਦੇ ਵਿੱਚ ਬੈਠ ਕੇ ਸੰਘਰਸ਼ ਕਰਨ ਵਾਲਾ ਮੁੱਖ ਮੰਤਰੀ ਕਿ ਸੜਕਾਂ ਦੇ ਉੱਤੇ ਆ ਕੇ ਕਿਸਾਨਾਂ ਦਾ ਸਾਥ ਦੇ ਸਕੂਗਾ? ਅੱਜ ਕਿਸਾਨ ਇਹ ਗੱਲ ਸੋਚਣ ਲਈ ਮਜਬੂਰ ਹੈਗੇ ਆ ਕਿ ਸਾਡੇ ਖੇਤੀਬਾੜੀ ਆਧਾਰਿਤ ਸੂਬੇ ਦਾ ਉਹ ਮੁੱਖ ਮੰਤਰੀ ਜਿਹੜਾ ਕਾਂਗਰਸ ਦੇ ਨਾਲ ਅਣਬਣ ਸਮੇਂ ਜੱਟ ਮਹਾਂਸਭਾ ਦਾ ਫਾਊਂਡਰ, ਜੱਟ ਮਹਾਂਸਭਾ ਦਾ ਪ੍ਰਧਾਨ ਬਣਦਾ, ਤੇ ਅੱਜ ਉਹ 10-10 ACਆਂ ਦਾ ਸਹਾਰਾ ਲੈ ਕੇ ਤੇ ਸਾਨੂੰ ਕਹਿ ਰਿਹਾ ਵੀ ਚਲੋ ਦਿੱਲੀ ਆ ਜਾਓ ਸੜਕਾਂ ਦੇ ਉੱਤੇ। ਅੱਜ ਮੁੱਖ ਮੰਤਰੀ ਸਾਹਿਬ ਨੂੰ ਇਹ ACਆਂ ਦਾ ਜਿਹੜਾ
ਤੇ ਦੂਜੇ ਤੀਜੇ ਆਰਾਮਦਾਇਕ ਗੱਲਾਂ ਦੇ ਨਾਲ ਸੰਘਰਸ਼ ਜਿੱਤਣ ਦੀਆਂ ਗੱਲਾਂ ਨੇ ਇਹ ਸ਼ੋਭਾ ਨਹੀਂ ਦਿੰਦੀਆਂ। ਅੱਜ ਕਾਂਗਰਸ ਦੇਸ਼ ਦੇ ਅੰਦਰ ਕਿਸਾਨ ਅੰਦੋਲਨ ਦੇ ਉੱਤੇ ਰਾਜਨੀਤੀ ਬੰਦ ਕਰੇ, ਮੇਨ ਸਟਰੀਮ ਓਪੋਜੀਸ਼ਨ ਇਨ ਕੰਟਰੀ, ਅੱਜ ਸਾਡੇ ਦੇਸ਼ ਦੇ ਅੰਦਰ ਮੁੱਖ ਵਿਰੋਧੀ ਭੂਮਿਕਾ ਕਾਂਗਰਸ ਪਾਰਟੀ ਦੇ ਕੋਲੇ ਆ। ਜੇ ਕਾਂਗਰਸ ਪਾਰਟੀ ਇਮਾਨਦਾਰੀ ਦੇ ਨਾਲ ਖੇਤੀ ਬਿੱਲਾਂ ਤੋਂ ਬਾਅਦ ਕਾਨੂੰਨ ਦਾ ਰੂਪ ਧਾਰਨ ਕਰਕੇ ਖੇਤੀ ਸੁਧਾਰ ਕਾਨੂੰਨ, ਜੇ ਇਮਾਨਦਾਰੀ ਦੇ ਨਾਲ ਕਾਂਗਰਸ ਪਾਰਟੀ ਆਪਣਾ ਰੋਲ ਅਦਾ ਕਰੇ ਤੇ ਮੋਦੀ ਸਰਕਾਰ ਡਰੌਪ ਕਰ ਸਕਦੀ ਹੈ। ਸੋ ਮੈਂ ਫਿਰ ਪੰਜਾਬ ਦੀ ਬੀਜੇਪੀ ਦੀ ਲੀਡਰਸ਼ਿਪ ਨੂੰ ਅਪੀਲ ਕਰੂੰਗਾ ਕਿ ਤੁਸੀਂ ਪੰਜਾਬੀ ਹੋਣ ਦਾ ਸਬੂਤ ਦਿਓ, ਤੁਸੀਂ ਪੰਜਾਬੀ ਹੋਣ ਦਾ ਮਾਣ ਦਿਖਾਓ ਕਿ ਅਸੀਂ ਪੰਜਾਬ ਦੇ ਕਿਸਾਨ ਤੇ ਖੇਤ ਮਜ਼ਦੂਰ ਔਰ ਪੰਜਾਬ ਦੀ ਆਰਥਿਕਤਾ ਦੇ ਨਾਲ ਖੜੇ ਹਾਂ। ਤੁਸੀਂ ਕੇਂਦਰ ਸਰਕਾਰ ਨੂੰ ਮਜਬੂਰ ਕਰ ਦਿਓ ਕਿ ਉਹਨੂੰ ਖੇਤੀ ਸੁਧਾਰ ਕਾਨੂੰਨ ਦੇ ਵਿੱਚ ਦੁਬਾਰਾ ਤੋਂ ਤਰਮੀਮ ਵਾਸਤੇ ਲੋਕ ਸਭਾ ਦੇ ਅੰਦਰ ਇਹ ਬਿੱਲ ਦੁਬਾਰਾ ਤੋਂ ਅਮੈਂਡਮੈਂਟ ਦਾ ਲੈ ਕੇ ਜਾਣਾ ਪਵੇ। ਇੱਕ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਆਪਣਾ ਸਿਗਨੇਚਰ ਅਭਿਆਨ ਸ਼ੁਰੂ ਕੀਤਾ ਗਿਆ ਹੈ। ਕੈਪਟਨ ਅਮਰਿੰਦਰ ਸਿੰਘ ਤੇ ਬਾਦਲ ਇਹ ਦੋਨੋਂ ਸਤਿਕਾਰਯੋਗ ਸ਼ਖਸੀਅਤਾਂ ਕਿਸਾਨ ਅੰਦੋਲਨ ਨੂੰ ਤਾਰਪੀਡੋ ਕਰਨ ਵਾਸਤੇ, ਕਮਜ਼ੋਰ ਕਰਨ ਵਾਸਤੇ, ਕਦੇ ਦਸਖਤੀ ਮੁਹਿੰਮ, ਕਦੇ ਅਦਾਲਤਾਂ ਦਾ ਰੁੱਖ, ਤੇ ਬਾਦਲ ਫੈਮਿਲੀ ਕਿਸਾਨ ਅੰਦੋਲਨ ਨੂੰ ਕਮਜ਼ੋਰ ਕਰਨ ਹਿੱਤ ਉਸੇ ਦਿਨ ਪੈਰਲਲ ਪ੍ਰੋਗਰਾਮ ਦਿੰਦੇ ਆ। ਇੱਕ ਇਹ ਸੋਚੀ ਸਮਝੀ ਸਾਜਿਸ਼ ਹੈਗੀ ਆ ਕਾਂਗਰਸ ਤੇ ਅਕਾਲੀਆਂ ਦੀ ਕਿ ਕਿਸਾਨਾਂ ਨੂੰ ਭੰਬੜ ਭੁੱਸੇ ਦੇ ਵਿੱਚ ਪਾ ਕੇ ਇਸ ਅੰਦੋਲਨ ਨੂੰ ਕਮਜ਼ੋਰ, ਪਰ ਪੰਜਾਬ ਦਾ ਕਿਸਾਨ ਸਮਝ ਚੁੱਕਿਆ ਲੱਸੀ ਦਾ ਦੁੱਧ ਦਾ ਸੜਿਆ ਤੇ ਲੱਸੀ ਨੂੰ ਫੂਕਾ ਮਾਰ ਮਾਰ ਪੀਂਦਾ। ਅੱਜ ਪੰਜਾਬ ਦੇ ਕਿਸਾਨ ਨੂੰ ਪਤਾ ਹੈ ਕਿ ਇਹ ਦੋਨੋਂ ਪਾਰਟੀਆਂ ਸਮੇਤ ਅਕਾਲੀ ਦਲ, ਬੀਜੇਪੀ ਐਂਡ ਕਾਂਗਰਸ, ਇਹਨਾਂ ਨੇ ਕਿਸਾਨ ਦਾ ਕੁਝ ਕੁ ਨੁਕਸਾਨ ਕੀਤਾ। ਕਿਸਾਨ ਕਦੇ ਵੀ ਇਹਨਾਂ ਦੇ ਕਿਸੇ ਝਾਂਸੇ 'ਚ ਨਹੀਂ ਆਉਣਗੇ। ਸੋ ਜੇ ਮੈਂ ਦੋਸਤ ਆਪਣੀ ਗੱਲ ਕਰਦੇ ਹਾਂ ਲੋਕਨ ਸਾਹਿਬ ਪਾਰਟੀ ਦੀ, ਅਸੀਂ ਇਸ ਇਸ਼ੂ ਦੇ ਉੱਤੇ ਕਦੇ ਵੀ ਰਾਜਨੀਤੀ ਨਹੀਂ, ਕਿਉਂਕਿ ਸਾਨੂੰ ਪਤਾ ਕਿ ਜੇ ਕਿਸਾਨ ਖੁਸ਼ਹਾਲ ਆ ਤੇ ਸਾਡੇ ਸੂਬੇ ਦੀ ਆਰਥਿਕਤਾ, ਸਾਡੇ ਸੂਬੇ ਦਾ ਕਾਰੋਬਾਰ ਤੇ ਇੰਡਸਟਰੀ ਤਾਂ ਹੀ ਚੱਲਣੀ ਹੈ। ਅਸੀਂ ਉਹ ਸਮਾਂ ਯਾਦ ਕਰੋ ਅੱਜ ਤੋਂ 3.5 ਮਹੀਨੇ ਪਹਿਲਾਂ, ਜਦੋਂ ਪੰਜਾਬ ਦੇ ਬਹੁ ਗਿਣਤੀ ਲੋਕਾਂ ਨੂੰ ਪਤਾ ਨਹੀਂ ਸੀ ਕਿ ਖੇਤੀ ਸੁਧਾਰ ਆਰਡੀਨੈਂਸ ਹੈ ਕੀ ਹੈ। ਅਸੀਂ 300 ਕਿਲੋਮੀਟਰ ਲੰਬੀ ਯਾਤਰਾ ਕੋਈ ਰਾਜਨੀਤਿਕ ਲਾਹਾ ਲੈਣ ਵਾਸਤੇ ਨਹੀਂ, 10 ਲੱਖ ਤੋਂ ਵੱਧ ਪੈਂਫਲੇਟ ਕੋਈ ਰਾਜਨੀਤਿਕ ਲਾਹਾ ਲੈਣ ਵਾਸਤੇ ਨਹੀਂ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ। ਸੋ ਮੈਂ ਅੱਜ ਫਿਰ ਕਹੂੰਗਾ ਕਿ ਉਹ ਰਵਾਇਤੀ ਪਾਰਟੀਆਂ ਜਿਨ੍ਹਾਂ ਤੋਂ ਕਿਸਾਨਾਂ ਨੂੰ ਹੇਟ ਆ, ਜਿਨ੍ਹਾਂ ਤੋਂ ਕਿਸਾਨਾਂ ਨੂੰ ਨਫ਼ਰਤ ਹੈਗੀ ਆ, ਸੁਭਾਵਿਕ ਆ, ਉਹ ਲੋਕਾਂ ਨੇ ਪਿਛੋਕੜ ਦੇ ਵਿੱਚ ਕਿਸਾਨਾਂ ਦੇ ਨਾਮ ਉੱਤੇ ਆਪਣੀਆਂ ਸਰਕਾਰਾਂ ਕਾਇਮ ਕੀਤੀਆਂ ਨੇ। ਸੋ ਲੋਕ ਇਨਸਾਫ ਪਾਰਟੀ ਬਿਨਾਂ ਕਿਸੇ ਰਾਜਨੀਤੀ ਕੀਤਿਆਂ ਕਿਸਾਨ ਜਥੇਬੰਦੀਆਂ ਦੇ ਹਰ ਪ੍ਰੋਗਰਾਮ ਦੇ ਵਿੱਚ ਬਿਨ ਬੁਲਾਇਆ ਸ਼ਮੂਲੀਅਤ ਕਰੇਗੀ, ਕਿਉਂਕਿ ਸਾਡੀ ਜੇ ਆਰਥਿਕਤਾ ਕਿਸਾਨੀ ਖੇਤੀਬਾੜੀ ਆ, ਜੇ ਆਰਥਿਕਤਾ ਬਚਦੀ ਆ ਤੇ ਸਾਡਾ ਸੂਬਾ ਬਚਦਾ। ਅੱਜ ਦੁੱਖ ਤੇ ਅਫਸੋਸ ਆ, ਉਹ ਪਾਰਟੀ ਕੇਜਰੀਵਾਲ ਸਾਹਿਬ ਦੀ ਆਮ ਆਦਮੀ, ਜਿਹਦੇ 4 ਲੋਕ ਸਭਾ ਦੇ ਮੈਂਬਰ ਪੰਜਾਬ ਦੇ ਲੋਕ ਬਣਾ ਕੇ ਭੇਜਦੇ ਆ ਖਾਤਾ ਖੁੱਲ੍ਹਦਾ ਲੋਕ ਸਭਾ ਦੇ ਅੰਦਰ ਪੰਜਾਬੀਆਂ ਦੇ ਬਲਬੂਤੇ ਦੇ ਉੱਤੇ, ਤੇ ਅੱਜ ਉਸ ਪਾਰਟੀ ਦਾ ਕੇਜਰੀਵਾਲ ਸਾਹਿਬ ਪ੍ਰਧਾਨ ਚੁੱਪ ਤੇ ਖਾਮੋਸ਼ ਹੈ। ਇਸ ਗੱਲ ਦਾ ਦੁੱਖ ਹੈ ਕਿ ਉਹ ਪੰਜਾਬੀ ਜਿਨ੍ਹਾਂ ਨੇ ਕੇਜਰੀਵਾਲ ਸਾਹਿਬ ਦੀ ਪਾਰਟੀ ਨੂੰ ਵੱਡੀ ਪੱਧਰ ਤੇ ਤਨੋ ਮਨੋ ਤੇ ਧਨੋਂ ਸਪੋਰਟ ਕੀਤਾ, ਅੱਜ ਪੰਜਾਬ ਨੂੰ ਲੋੜਿਆ ਤੇ ਅੱਜ ਕੇਜਰੀਵਾਲ ਸਾਹਿਬ ਚੁੱਪ ਤੇ ਖਾਮੋਸ਼ ਹੈ। ਜਿਹੜੀਆਂ ਪਾਰਟੀਆਂ ਦੇ ਰਿਮੋਟ ਕੰਟਰੋਲ ਦਿੱਲੀ ਦੇ ਵਿੱਚ ਆ, ਉਹ ਕਦੇ ਪੰਜਾਬ ਦਾ ਭਲਾ ਨਹੀਂ ਸੋਚ ਸਕਦੀਆਂ। ਸਿੱਧੂ ਨੂੰ ਸੱਚ ਬੋਲਣ ਦੀ ਸਜ਼ਾ ਦਿੱਤੀ, ਸਾਰੇ ਕਾਂਗਰਸੀਆਂ ਨੇ ਲਿਟਰਲੀ ਗਾਲਾਂ ਤੱਕ ਕੱਢਦੇ ਹੋਏ ਬੇਇੱਜ਼ਤ ਕੀਤਾ ਸਿੱਧੂ ਨੂੰ, ਜਲੀਲ ਕੀਤਾ ਸਿੱਧੂ ਨੂੰ। ਤੇ ਮੇਰਾ ਖਿਆਲ ਹੈ ਸਿੱਧੂ ਸਾਹਿਬ ਦੇ ਜਿਹੜੇ ਜ਼ਖਮ ਆ ਕਾਂਗਰਸੀਆਂ ਦੇ ਜਲਾਲਤ ਭਰੇ ਸ਼ਬਦਾਂ ਵਾਲੇ, ਉਹ ਭਰੇ ਨਹੀਂ ਹੋਣਗੇ। ਸਵਾਲ ਉਹਨਾਂ ਦੀ ਪਾਰਟੀ ਦਾ, ਬਿਹਤਰ ਜਵਾਬ ਸਿੱਧੂ ਸਾਹਿਬ ਜਾਂ ਜਾਖੜ ਸਾਹਿਬ ਤੇ ਜਾਂ ਕੈਪਟਨ ਸਾਹਿਬ ਤੇ ਜਾਂ ਜਿਹੜੇ ਨਵੇਂ ਇੰਚਾਰਜ ਲਾਏ ਆ ਉਹ ਦੇ ਸਕਦੇ ਆ। ਮੈਂ ਸਿਰਫ ਇੰਨਾ ਕਹਿ ਸਕਦਾ ਕਿ ਸਿੱਧੂ ਸਾਹਿਬ ਨੂੰ ਉਹ ਦਿਨ ਯਾਦ ਰੱਖਣੇ ਚਾਹੀਦੇ ਜਦੋਂ ਪੰਜਾਬ ਦੀ ਕਾਂਗਰਸ ਨੇ ਪਾਣੀ ਪੀ ਪੀ ਕੇ ਸਿੱਧੂ ਨੂੰ ਕੋਸਿਆ। ਇੱਕ ਰਾਹੁਲ ਗਾਂਧੀ ਆਪਣੇ ਪੰਜਾਬ ਆ ਰਹੇ ਨੇ, ਪੰਜਾਬ ਦੌਰਾ ਕਰ ਰਹੇ ਨੇ ਕਿਸਾਨਾਂ ਦੇ। ਜਦੋਂ ਲੋਕ ਇਨਸਾਫ ਪਾਰਟੀ ਨੇ 5 ਦਿਨ ਦੀ ਯਾਤਰਾ ਸਾਈਕਲਾਂ ਦੇ ਉੱਤੇ ਕੀਤੀ, ਤੰਬੂ ਲਾ ਕੇ ਸੜਕਾਂ ਦੇ ਉੱਤੇ ਰਹੇ, 300 ਕਿਲੋਮੀਟਰ ਲੰਬਾ ਸਫ਼ਰ ਕੀਤਾ, ਤੇ ਕੈਪਟਨ ਦੀ ਸਰਕਾਰ ਨੇ
पांच एफ आई आर दी साढ़े उत्ते कि कैप्टन अमरिंदर सिंह हुण राहुल गांधी ते कोई एफ आई आर देंगे। पैरामीटर करोना अज भी उही आ, करोना की बीमारी नाल लड़न लई निजम अज भी उही आ कि कैप्टन अमरिंदर सिंह सेम काम वास्ते जिहड़े काम लई तकरीबन तीन महीने पहला लोक इंसाफ पार्टी ने पांच दिन की साइकिल यात्रा दौरान पांच एफ आई आर कराइया ते अज राहुल गांधी सिर्फ ते सिर्फ राजनीतिक लहा लैण वास्ते। सो मैं कैप्टन साहब नूं पुछना चाहूंगा कि राहुल गांधी दे उत्ते एफ आई आर दोगे अपन? जिला यूनिट हर जिले के अंदर किसान अंदोलन सपोर्ट करेगा, चाहे वह ट्रेना रोकण की गल है, सड़क रोकण की गल है, जो बंद कराने की गल। सूबे 144 धारा लगी हुई है, आम जनता परेशान है, लेकिन इस समय प्रोटेस्ट दे विच हजारा लोग शामिल हो रहे हैं, की कहोगे इस ते? कैप्टन अमरिंदर सिंह नूं 144 ते 188 का भोग पालना चाहिए। करोना के उत्ते राजनीति बहुत हो गई, लोगों नूं पता है कि तंदुरुस्त कितना रहना, लोगों ने करोना नूं हराउण दा अपना लाइफ स्टाइल सीख लिया, जीउण दा जिंदगी जीउण दा तरीका सीख लिया। बहुत वड्डी पद्धर ते राजनीति, मैं डे वन तो कह रहा कि रूलिंग दे विच बैठे लोग करोना दे नाम दे उत्ते राजनीति कर रहे हैं। अज मेरी गल साफ सिद्ध कर दिती कांग्रेस के मुख्यमंत्री कैप्टन अमरिंदर सिंह ने, दो पैरामीटर बन गए, एक हथ किसान अंदोलन है ते उत्थे संधि है, उत्थे कोई कुछ नहीं चाहिदा भी है, पर जिहड़े दूजे धर्मसोत वर्गे अहम इशू दे उत्ते लोग इकट्ठे हो के कैप्टन सरकार दे बेईमान मंत्री नूं चलदा करन लई संघर्ष करन ते उत्थे एफ आई आर आम लोगों वास्ते 144 ते 188 दे कलंदरे। सो ये ड्रॉप कर लेना चाहिए, करोना के उत्ते बहुत वड्डी पद्धर ते राजनीति हो चुकी है, लोग सारा कुछ समझ चुके हैं।